जगतार सिंह रामा ते मनप्रीत सिंह दौदर पेश करदे हन साजन स्टूडियो दी भेट किसान ते जहान। पंडित सोमनाथ जी रोडियां वाले दे जत्थे तो सरबण करो। मानयोग सत्कारयोग संगत फतेह बुलाओ, कहो जी वाहेगुरु जी का खालसा वाहेगुरु जी की फतेह। अज असीं आप जी दे पावन चरणा च रोडियां वाले कमिश्नर पंडित सोमनाथ रोडियां वाले सरदार बलवीर सिंह ठुल्लीवाल ते सरदार बलदेव सिंह बासी अर्क आप जी दे पावन चरणा च अज जो किसानी ते कहर वरत रहा है, जो कहर वरत रहा है दे विच जिथे कलाकार वीरां ने बहुत वड्डा हिस्सा पाया है, ढाडी भरावां ने बहुत वड्डा हिस्सा पाया है, कमिश्नर वीरां ने बहुत वड्डा हिस्सा पाया है, तमाम सभ्याचार ने बड़ा वड्डा हिस्सा बुद्धिजीवी लोकां ने पाया है। साडे हरमन प्यारे भाई मनप्रीत सिंह जी दौदर वाले कमिश्नर बड़े ही धरनों के थां थां जाके बोलते रहे, सारे कमिश्नर तमाम भाई जगतार सिंह रामा बड़े बोलते रहे, तो आप दे पावन चरणा च असी उन्हां दे सहयोग का सदका अज जो कविता लिखी है वह इं है भी इत्थे नाम रहिंदे जो किसानी की खातर चंगा काम कर जांदे है। मैनू याद है इत्थे एक सर छोटू राम जी आए, उन्होंने मंत्री बने, उन्होंने आर्डर किया भी जिहड़ियां किसान दीआं जमीनां गहने पईआं अज तो बिना पैसों तो वह बरी। सानू मालकी इस जमीन दी बंदा सिंह बहादुर ने बख्शिश की। सर छोटू राम दा बंदा सिंह बहादुर जी दा नाम अमर रहेगा। साडे ट्रैक्टरां नूं पहला सरकार ने टैक्स पाए सी, मुख्यमंत्री सरदार लक्ष्मण सिंह जी गिल आए जिन्हां ने ट्रैक्टरां नूं गड्डे दा खिताब दे के सानू इस तों मुक्त किया। सानू इह गल्लां याद रहिणगियां। आ दुखदायक मन नूं बड़ा दुख आउंदा है जद किसानी है जिहड़ी, किसान है तां जहान है, जय जवान जय किसान। किसान है जिहड़ा देश दी चुंझ भरदा है, जवान है जिहड़ा हक्कां दी राखी लई साडियां हद्दां ते लड़दा है। जय जवान जय किसान दा नारा दे रहे हैं, इस ते परपक रहो। किसान दे विरुद्ध जो बिल पास हो रहे हैं, ये बिल पास ना होण मैं बेनती करदा हां। रहा ना किसान ते जहान रहना नहीं, जहान रहना नहीं, धरती रंडी हो जाएगी जब किसान ना रहा। आ रोडियां वाले जिस तो सुनो, रहा ना किसान से जहां रहना नहीं। बिल्लू सिंह जी बलदेव सिंह जी इं दसदे हन जी। कार हक दी है या तो किसानी दी है, एदे विच नी रसम बेईमानी दी है, चुंज भरदा है सगली जहानी दी, बिना भगतां तो जिवें भगवान रहना नहीं। इत्थे रहना वा ਇੱਥੇ ਰਹਿਣਾ ਕਿਸਾਨ ਦੇ ਜਹਾਨ ਰਹਿਣਾ ਨੀ ਇੱਥੇ ਰਹਿਣਾ ਹੋਏ ਸ਼ਿਕਾਰਾਂ ਵਿੱਚ ਰਹਿਣ ਵਾਲਿਓ ਝੂਠ ਜ਼ਿਆਦਾ ਸੱਚ ਥੋੜਾ ਕਹਿਣ ਵਾਲਿਓ ਬੰਦ ਬੰਗਲਿਆਂ ਦੇ ਵਿੱਚ ਰਹਿਣ ਵਾਲਿਓ ਬਿੱਲ ਪਾਸ ਹੋ ਗਿਆ ਹਿੰਦੂ ਸਤਾਨ ਰਹਿਣਾ ਨੀ ਇੱਥੇ ਰਹਿਣਾ ਇੱਥੇ ਰਹਿਣਾ ਕਿਸਾਨ ਤਾਂ ਜਹਾਨ ਰਹਿਣਾ ਨੀ ਇੱਥੇ ਰਹਿਣਾ ਜਿਹੜੀ ਸਾਗਰਾਂ ਦੇ ਵਿੱਚ ਹੱਥੀ ਰੋੜਦੇ ਅੱਜ ਕਿਰ ਤੀਰਾ ਖੂਨ ਹੈ ਨਚੋੜਦੇ ਆ ਲੱਕ ਸਣੇ ਹੱਡੀ ਰੀੜ ਦੀ ਨੂੰ ਤੋੜਦੇ ਆ ਜਿਹੜਾ ਚਾੜਿਆ ਏ ਜ਼ੁਲਮੀ ਤੂਫਾਨ ਰਹਿਣਾ ਨਹੀਂ ਇੱਥੇ ਰਹਿਣਾ ਵਾ ਇੱਥੇ ਰਹਿਣਾ ਕਿਸਾਨ ਤੇ ਜਹਾਨ ਰਹਿਣਾ ਨਹੀਂ ਇੱਥੇ ਰਹਿਣਾ ਉਹ ਬੈਠੇ ਮਾਰਦੇ ਹੁਕਮਰਾਂ ਨੂੰ ਤੀਰੀਆਂ ਮਾਰਦੇ ਹੁਕਮਰਾਂ ਨੂੰ ਤੀਰੀਆਂ ਰੋਜ਼ ਮਿੱਦਦਾ ਹੈ ਸੱਪਾਂ ਦੀਆਂ ਸੇੜੀਆਂ ਰਹਿਣ ਹਾਲ ਤਾਂ ਅਜੇ ਵੀ ਫੇਰ ਗਿਰੀਆਂ ਹਾਲ ਤਾਂ ਅਜੇ ਵੀ ਰਹਿਣ ਘਿਰੀਆਂ ਅੰਨਦਾਤਾ ਨਾ ਰਿਹਾ ਤਾਂ ਖਾਣ ਪਾਣ ਰਹਿਣਾ ਨੀ ਇੱਥੇ ਰਹਿਣਾ ਇੱਥੇ ਰਹਿਣਾ ਕਿਸਾਨ ਤਾਂ ਜਹਾਨ ਰਹਿਣਾ ਨੀ ਇੱਥੇ ਰਹਿਣਾ ਇੱਥੇ ਪੱਛਮ ਦੀ ਸੱਭਿਆ ਗਵਾੜੋਨਾ ਘਰ ਆਪਣੇ ਨੂੰ ਆਪ ਹੀ ਉਜਾੜੋਨਾ ਘਰ ਸੱਚੀ ਸੁੱਚੀ ਕਾਮੇ ਦੀ ਲਤਾੜੋਨਾ ਲਾਲੋ ਅਮਰਾ ਹੈ ਭਾਗੋ ਦਾ ਨਿਸ਼ਾਨ ਰਹਿਣਾ ਨੀ ਇੱਥੇ ਰਹਿਣਾ ਇੱਥੇ ਰਹਿਣਾ ਕਿਸਾਨ ਦੇ ਜਹਾਨ ਰਹਿਣਾ ਨੀ ਇੱਥੇ ਰਹਿਣਾ ਇਹੋ ਚੱਲਦਾ ਹੈ ਧੁੱਪ ਜੇਠ ਹਾਰ ਦੀ ਲੋਕ ਰੰਮੀ ਪਿੰਡੇ ਨੂੰ ਜਾਵੇ ਸਾੜ ਦੀ ਪੌਣ ਠੰਡੀ ਪੋ ਮਾਰ ਤੇ ਪਹਾੜ ਦੀ ਠੰਡੀ ਪੌਣ ਮਾਰ ਚ ਪਹਾੜ ਦੀ ਧੁੰਦ ਕੈਰਾਂ ਦਾ ਤਾਂ ਛੜ ਕੀ ਨਿਸ਼ਾਨ ਰਹਿਣਾ ਨੀ ਇੱਥੇ ਰਹਿਣਾ ਇੱਥੇ ਰਹਿਣਾ ਕਿਸਾਨ ਤਾਂ ਜਹਾਨ ਰਹਿਣਾ ਨੀ ਇੱਥੇ ਰਹਿਣਾ ਗੱਲ ਪੈਂਦਾ ਹੈ ਚੋ
खेडे मौत नाल डर सपरे हांदा ਇਹ ਸਾਧਨ ਹੈ ਸਾਧ ਰੂਪੀ ਦੇਹਾਂ ਦਾ ਛੱਡੂ ਮਾਥਾ ਰਾਹ ਦੇ ਵਿੱਚ ਹੁਣ ਕਾਨ ਨਾ ਰਹੂ ਇੱਥੇ ਰਿਹਾਨਾ ਇੱਥੇ ਰਿਹਾਨਾ ਕਿਸਾਨ ਦੇ ਜਹਾਨ ਨਾ ਰਹੂ ਇੱਥੇ ਰਿਹਾਨਾ ਹੋ ਸਾਨੂੰ ਮਾਲਕੀ ਦਿੱਤੀ ਹੈ ਬਾਬੇ ਬੰਦੇ ਨੇ ਮਾਲਕੀ ਹੀ ਉਹ ਮਾਲਕੀ ਸਾਨੂੰ ਮਾਲਕੀ ਦਿੱਤੀ ਹੈ ਬਾਬੇ ਬੰਦੇ ਨੇ ਫਿਰ ਆਲਮਾਂ ਦੇ ਹੁੰਦੇ ਜੀਨੇ ਹੁੰਦੇ ਨੇ ਸਰ ਛੋਟੂ ਰਾਮ ਭੋਜ ਭਗਤ ਛੰਦੇ ਨੇ ਛੋਟੂ ਰਾਮ ਬੋਝ ਭਗਤ ਛੰਦੇ ਨੇ ਨਾਮ ਇਹਨਾਂ ਦੇ ਅਮਰ ਹੈ ਹਵਾ ਨ ਰਹਿਣਾ ਨੀ ਨਾ ਰਿਹਾ ਜੇ ਇੱਥੇ ਰਿਹਾ ਨਾ ਕਿਸਾਨ ਤਾਂ ਜਹਾਨ ਰਹਿਣਾ ਨੀ ਇੱਥੇ ਰਿਹਾ ਨਾ ਲਸਮਣ ਸਿੰਘ ਜਦੋਂ ਆਇਆ ਸੀ ਗੱਡਾ ਜੱਟ ਦਾ ਟਰੈਕਟਰ ਬਣਾਇਆ ਸੀ ਰੋਡ ਟੈਕਸਾਂ ਤੋਂ ਪਿੱਛਾ ਛੁਡਵਾਇਆ ਸੀ ਕੌਣ ਕਹਿੰਦਾ ਹੋਦਾ ਇੱਥੇ ਉਹ ਨਿਸ਼ਾਨ ਨਾ ਰਹੂ ਇੱਥੇ ਰਿਹਾ ਨਾ ਇੱਥੇ ਰਿਹਾ ਨਾ ਕਿਸਾਨ ਦੇ ਜਹਾਨ ਨਾ ਰਹੂ ਇੱਥੇ ਰਿਹਾ ਨਾ ਖੁਦ ਖਾਸੀਆਂ ਤੇ ਜਗ੍ਹਾ ਜਗ੍ਹਾ ਤਾਰਨੀ ਖੁਦ ਖਾਸੀਆਂ ਤੇ ਜਗ੍ਹਾ ਜਗ੍ਹਾ ਤਾਰਨੀ ਜਗ੍ਹਾ ਖੁਸ਼ੀਆਂ ਦੇ ਸੱਥਰ ਤੇ ਮਾਰਨੀ ਦੁੱਖ ਦੂਏ ਬਿੰਦੀ ਬਾਰੇ ਸਾਨੂੰ ਫੜਨੇ ਦੂਏ ਬਾਰੀ ਬਿੰਦੀ ਦੁੱਖ ਪਾਰਨੇ ਤੁਹਾਡੇ ਲੱਗੇ ਵੇ ਕਲੰਕ ਦਾ ਨਿਸ਼ਾਨ ਰਹਿਣਾ ਨੀ ਇੱਥੇ ਰਿਹਾ ਨਾ ਇੱਥੇ ਰਿਹਾ ਨਾ ਕਿਸਾਨ ਤਾਂ ਜਹਾਨ ਰਹਿਣਾ ਨੀ ਇੱਥੇ ਰਿਹਾ ਨਾ ਹੱਥੀ ਬੱਕਰੇ ਫੜਾ ਹੋਣਾ ਕਿਸਾਈਆਂ ਨੂੰ ਸਫ਼ਰ ਸਤੇ ਬਣਾ ਦੋ ਹੁਣ ਰਾਈਆਂ ਨੂੰ ਸੋਮਨਾਥਾ ਤੋਂ ਵੀ ਤਰ ਸਿੰਘ ਸਾਈਆਂ ਨੂੰ ਜੱਟ ਬਿਨਾ ਤੇਰਾ ਲੱਗਿਆ ਜਵਾਨ ਰਹਿਣਾ ਨੀ ਇੱਥੇ ਰਿਹਾ ਨਾ ਇੱਥੇ ਰਿਹਾ ਨਾ ਕਿਸਾਨ ਦੇ ਜਹਾਨ ਰਹਿਣਾ ਨੀ ਇੱਥੇ ਰਿਹਾ ਨਾ ਤਮਾਮ ਜਥੇਬੰਦੀਆਂ ਦਾ ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹਾ ਮੋਗੇ ਦੇ ਵਿੱਚ ਸਾਜਨ ਸਟੂਡੀਓ ਲੋਪੋ ਵਾਲਿਆਂ ਦਾ ਔਰ ਮਾਨਯੋਗ ਪੰਡਿਤ ਸੂਰਜ ਪ੍ਰਕਾਸ਼ ਜੀ ਜਿਹੜੇ ਅੱਜ ਹਾਂਕਾਂ ਵੀ ਬੈਠੇ ਨੇ ਸਰਦਾਰ ਬਲਵੀਰ ਸਿੰਘ ਜੀ ਚੀਮਿਆਂ ਵਾਲੇ ਮਾਨਯੋਗ ਗ੍ਰਾਂ ਕੋਲ ਚੀਮੇ ਪਿੰਡ ਹੈ ਉੱਥੋਂ ਦੇ ਸਰਪੰਚ ਸਾਹਿਬ ਉਹਨਾਂ ਨੇ ਬਹੁਤ ਵੱਡਾ ਉਤਸ਼ਾਹਤ ਕਰਕੇ ਦਾ ਸਾਨੂੰ ਇਸ ਪਾਸੇ ਤੋਰਿਆ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਰੋਡਿਆਂ ਵਾਲੇ ਜਥੇ ਨੂੰ ਕਦੋਂ ਵੀ ਸੇਵਾ ਲਾਉਣੀ ਹੋਵੇ 98 142 42 940 'ਤੇ ਜਦ ਵੀ ਫੋਨ ਕਰੋਂਗੇ ਤੁਹਾਡੇ ਚਾਨੀ ਹਾਜ਼ਰ ਹੋਵਾਂਗਾ ਸਰਦਾਰ ਬਲਵੀਰ ਸਿੰਘ ਠੁੱਲੀਵਾਲ ਸਰਦਾਰ ਬਲਦੇਵ ਸਿੰਘ ਬਾਸੀਅਰਕ ਪੰਡਿਤ ਸੋਮਨਾਥ ਰੋਡਿਆਂ ਵਾਲੇ ਕਿਸਾਨਾਂ ਦੇ ਹਿੱਤਾਂ ਦੇ ਵਿੱਚ ਬੋਲਦੇ ਰਹੀਏ ਫਤਿਹ ਬੁਲਾਓ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।